News, views and current affairs with Gurpreet Singh. ਗੁੱਡ ਇਵਨਿੰਗ ਦੋਸਤੋ, ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪ੍ਰੋਗਰਾਮ ਨਵੀਂ ਤਾਜ਼ੀ ਦੇ ਵਿੱਚ। ਅੱਜ ਹੈ ਜੀ 24 ਅਕਤੂਬਰ ਸ਼ੁੱਕਰਵਾਰ ਦੀ ਸ਼ਾਮ ਹੈ। ਬੰਦਾ ਹਾਜ਼ਰ ਤੁਹਾਡੇ ਸੇਵਾ 'ਚ ਬਹੁਤ ਸਾਰੀ ਖਬਰਾਂ ਲੈ ਕੇ, ਖਬਰਾਂ ਤੋਂ ਬਾਅਦ ਇੱਕ ਬਹੁਤ ਹੀ ਖਾਸ ਮਹਿਮਾਨ ਦੇ ਨਾਲ ਬਹੁਤ ਹੀ ਖਾਸ ਗੱਲਬਾਤ। ਸਭ ਤੋਂ ਵੱਡੀ ਖਬਰ ਅੱਜ ਦੀ ਇਹ ਹੈ ਕਿ ਵਾਈਟ ਹਾਊਸ ਨੇ ਜਸ਼ਨਪ੍ਰੀਤ ਸਿੰਘ ਦੇ ਮਾਮਲੇ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਹੈ। ਬਹੁਤ ਵੱਡੀ ਖਬਰ ਬਣ ਗਈ ਆ ਵਾਲੀ। ਜਸ਼ਨਪ੍ਰੀਤ ਸਿੰਘ 21 ਵਰ੍ਹਿਆਂ ਦਾ ਪੰਜਾਬੀ ਨੌਜਵਾਨ, ਜਿਹੜਾ ਕਿ ਪੰਜਾਬ ਦੇ ਗੁਰਦਾਸਪੁਰ ਇਲਾਕੇ ਨਾਲ ਸੰਬੰਧਿਤ, ਇੱਥੇ ਆਇਆ ਹੋਇਆ ਸੀ। ਅਨਡਾਕੂਮੈਂਟਡ ਇਮੀਗ੍ਰੈਂਟ ਸੀ, ਯਾਨੀ ਕਿ ਉਸ ਕੋਲ ਕਾਗਜ਼ ਪੱਤਰ ਨਹੀਂ ਸਨ, ਕੱਚਾ ਵਾਸੀ ਸੀਗਾ ਔਰ ਟਰੱਕ ਚਲਾ ਰਿਹਾ ਸੀ। ਕੈਲੀਫੋਰਨੀਆ ਵਿੱਚ ਟਰੱਕ ਚਲਾਉਂਦਿਆਂ ਉਸ ਦੀ ਗੱਡੀ ਹਾਦਸਾਗ੍ਰਸਤ ਹੋ ਗਈ। ਅਨੇਕਾਂ ਗੱਡੀਆਂ ਜਾ ਰਹੀਆਂ ਸਨ ਬਹੁਤ ਹੌਲੀ ਰਫ਼ਤਾਰ 'ਤੇ, ਉਸ ਤੋਂ ਬ੍ਰੇਕ ਨਹੀਂ ਵੱਜੀ, ਗੱਡੀਆਂ ਵਿੱਚ ਟਰੱਕ ਜਾ ਵੱਜਾ। ਸਿੱਟੇ ਵਜੋਂ 3 ਵਿਅਕਤੀ ਮੌਤ ਦੀ ਭੇਟ ਚੜ੍ਹ ਗਏ। ਇਸ ਤੋਂ ਲੈ ਕੇ ਵਾਈਟ ਹਾਊਸ ਨੇ ਆਪਣੀ ਚਿੰਤਾ ਜਤਾਈ ਹੈ। ਬਹੁਤ ਵੱਡੀ ਖਬਰ ਹੈ। ਵਾਈਟ ਹਾਊਸ ਦਾ ਇਹ ਕਹਿਣਾ ਕਿ ਉਹਨਾਂ ਦੀ ਸਮਝ ਤੋਂ ਬਾਹਰ ਹੈ ਕਿ ਕੈਲੀਫੋਰਨੀਆ ਸਟੇਟ ਨੇ ਕਿਸ ਆਧਾਰ 'ਤੇ ਉਸ ਨੂੰ ਟਰੱਕ ਚਲਾਉਣ ਲਈ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਦਿੱਤਾ ਸੀ। ਇਸ ਤੋਂ ਪਹਿਲਾਂ ਯਾਦ ਰਹੇ ਇੱਕ ਹੋਰ ਸਿੱਖ ਨੌਜਵਾਨ ਨੂੰ ਲੈ ਕੇ ਮਾਮਲਾ ਕਾਫੀ ਗਰਮਾਇਆ ਸੀ ਕਿ ਉਸ ਦੀ ਅਣਗਹਿਲੀ ਕਾਰਨ 3 ਮੌਤਾਂ ਹੋਈਆਂ ਸਨ। ਅਜੇ ਹਰਜਿੰਦਰ ਸਿੰਘ ਦਾ ਉਹ ਪੁਰਾਣਾ ਮਾਮਲਾ ਠੰਡਾ ਵੀ ਨਹੀਂ ਸੀ ਪਿਆ ਕਿ ਹੁਣ ਜਸ਼ਨਪ੍ਰੀਤ ਸਿੰਘ ਦਾ ਨਵਾਂ ਮਾਮਲਾ ਸਾਡੇ ਸਾਹਮਣੇ, ਜਿਸ ਨੂੰ ਲੈ ਕੇ ਵਾਈਟ ਹਾਊਸ ਨੇ ਚਿੰਤਾ ਜਤਾਈ ਔਰ ਕਿਹਾ ਕਿ ਇੱਕ ਪੂਰਾ ਪੈਟਰਨ ਹੈ ਕਿ ਕਿਵੇਂ ਜਿਹੜੇ ਇੱਥੇ ਅਨਡਾਕੂਮੈਂਟਡ ਲੋਕ ਨੇ ਉਹਨਾਂ ਨੂੰ ਡਰਾਈਵਰਸ ਲਾਇਸੈਂਸ ਦਿੱਤੇ ਜਾ ਰਹੇ ਨੇ ਕਮਰਸ਼ੀਅਲ ਡਰਾਈਵਿੰਗ ਦੇ। ਇਹ ਉਹ ਜਾਣਨਾ ਚਾਹੁੰਦੇ ਨੇ ਇਹ ਕਿਵੇਂ ਹੋਇਆ। ਸੋ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਨਾਲ ਦੀ ਨਾਲ ਜਸ਼ਨਪ੍ਰੀਤ ਸਿੰਘ 'ਤੇ ਦੋਸ਼ ਲੱਗ ਰਹੇ ਨੇ ਕਿ ਉਹ ਨਸ਼ੇ ਦੀ ਹਾਲਤ ਵਿੱਚ ਸੀ। ਮੀਡੀਆ ਰਿਪੋਰਟਾਂ ਕਹਿ ਰਹੀਆਂ ਕਿ ਨਸ਼ੇ ਦੀ ਹਾਲਤ ਵਿੱਚ ਸੀ, ਜਿਸ ਕਾਰਨ ਉਸ ਨੂੰ ਚਾਰਜ ਵੀ ਕੀਤਾ ਗਿਆ। ਪਰ ਗੁਰਦਾਸਪੁਰ ਰਹਿੰਦੇ ਉਸਦੇ ਟੱਬਰ ਦਾ ਕਹਿਣਾ ਕਿ ਇਹ ਖਬਰ ਸੱਚ ਨਹੀਂ ਹੋਣੀ, ਕਿਉਂਕਿ ਉਹਨਾਂ ਦਾ ਜਿਹੜਾ ਬੇਟਾ ਜਸ਼ਨਪ੍ਰੀਤ ਸਿੰਘ ਉਹ ਅੰਮ੍ਰਿਤਧਾਰੀ ਹੈ। ਉਹ ਮੰਨਣ ਨੂੰ ਤਿਆਰ ਨਹੀਂ ਕਿ ਉਸਨੇ ਨਸ਼ਾ ਕੀਤਾ ਹੋਊਗਾ। ਅਖਬਾਰੀ ਰਿਪੋਰਟਾਂ ਕਹਿ ਰਹੀਆਂ ਨੇ ਭਾਰਤ ਤੋਂ। ਪਰ ਖੈਰ ਖਬਰ ਬਹੁਤ ਵੱਡੀ ਬਣ ਗਈ ਹੈ। ਵਾਈਟ ਹਾਊਸ ਨੇ ਆਪਣੀ ਚਿੰਤਾ ਜਤਾਈ ਹੈ। ਵੇਖਦੇ ਹਾਂ ਕੀ ਬਣਦਾ ਨਹੀਂ ਬਣਦਾ। ਪਰ ਇਸ ਸਮੇਂ ਕਾਫੀ ਜ਼ਿਆਦਾ ਮਾਹੌਲ ਗਰਮਾਇਆ ਹੋਇਆ ਇਮੀਗ੍ਰੈਂਟਸ ਨੂੰ ਲੈ ਕੇ। ਅਮਰੀਕਾ ਦੇ ਵਿੱਚ ਟਰੰਪ ਦੀ ਸਿਆਸਤ ਵੀ ਇਹੋ ਜਿਹੀ ਹੈ, ਜਿਸ ਕਾਰਨ ਉਹਨਾਂ ਲੋਕਾਂ ਨੂੰ ਵੀ ਕਾਫੀ ਬਲ ਮਿਲਿਆ ਜਿਹੜੇ ਪਹਿਲਾਂ ਹੀ ਨਸਲੀ ਸੋਚ ਰੱਖਦੇ ਨੇ ਔਰ ਇਮੀਗ੍ਰੈਂਟਾਂ ਦੇ ਖਿਲਾਫ ਜ਼ਹਿਰ ਉਗਲਦੇ ਆ ਰਹੇ ਨੇ। ਅਗਲੀ ਜਿਹੜੀ ਵੱਡੀ ਖਬਰ ਕਿ ਅਮਰੀਕਾ ਤੇ ਕੈਨੇਡਾ ਦੇ ਵਿਚਾਲੇ ਤਲਖੀ ਵਾਲਾ ਮਾਹੌਲ ਇੱਕ ਵਾਰ ਫਿਰ ਬਣ ਗਿਆ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਤੋਂ ਕਾਫੀ ਨਾਰਾਜ਼ ਨੇ। ਉਹਨਾਂ ਨੇ ਕੈਨੇਡਾ ਦੇ ਨਾਲ ਟੈਰਿਫਸ ਦੇ ਮੁੱਦੇ 'ਤੇ ਗੱਲਬਾਤ ਤੋੜ ਲਈ ਹੈ। ਚੇਤੇ ਰਹੇ ਅਮਰੀਕਾ ਨੇ ਕੈਨੇਡਾ 'ਤੇ ਟੈਰਿਫਸ ਲਾਏ ਨੇ, ਜਿਸ ਦੇ ਚਲਦਿਆਂ ਕੈਨੇਡਾ ਦਾ ਅਰਥਚਾਰਾ ਕਾਫੀ ਵਿਗੜ ਚੁੱਕਿਆ। ਸੋ ਇਸ ਨੂੰ ਹੱਲ ਕਰਨ ਲਈ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਕੋਸ਼ਿਸ਼ਾਂ ਵਿੱਚ ਸਨ, ਪਰ ਟਰੰਪ ਇੰਨੇ ਰੁੱਸੇ ਹੋਏ ਨੇ ਕਿ ਉਹਨਾਂ ਨੇ ਗੱਲਬਾਤ ਦਾ ਸਿਲਸਿਲਾ ਬੰਦ ਕਰ ਦਿੱਤਾ, ਤੋੜ ਦਿੱਤਾ। ਕਾਰਨ ਇਹ ਹੋਇਆ ਕਿ ਓਨਟਾਰੀਓ ਦੇ ਵਿੱਚ ਇੱਕ ਇਸ਼ਤਿਹਾਰ ਤਿਆਰ ਕੀਤਾ ਗਿਆ ਓਨਟਾਰੀਓ ਸਰਕਾਰ ਵੱਲੋਂ, ਜਿਸ ਵਿੱਚ ਇਹ ਦਾਅਵਾ ਕੀਤਾ ਗਿਆ ਕਿਸੇ ਵੇਲੇ ਅਮਰੀਕਾ ਦੇ ਇੱਕ ਰਾਸ਼ਟਰਪਤੀ ਹੁੰਦੇ ਸਨ, ਰੋਨਾਲਡ ਰੀਗਨ, ਸੱਜੇ ਪੱਖੀ ਰਾਸ਼ਟਰਪਤੀ ਸਨ, ਬੜੇ ਵੱਡੇ ਕੱਦ ਵਾਲੇ। ਉਹਨਾਂ ਨੇ ਇਸ ਇਸ਼ਤਿਹਾਰ ਦੇ ਮੁਤਾਬਕ ਇਹ ਕਿਹਾ ਸੀ ਕਿ ਟੈਰਿਫਸ ਦਾ ਅਮਰੀਕੀਆਂ ਨੂੰ ਨੁਕਸਾਨ ਹੁੰਦਾ। ਯਾਨੀ ਇਹ ਦਾਅਵਾ ਕੀਤਾ ਗਿਆ ਕਿ ਉਹ ਟੈਰਿਫਸ ਦੇ ਉਲਟ ਸੀਗੇ, ਜਦੋਂ ਕਿ ਡੋਨਲਡ ਟਰੰਪ ਟੈਰਿਫਸ ਲਾ ਰਹੇ ਨੇ। ਡੋਨਲਡ ਟਰੰਪ ਨੇ ਬਾਕਾਇਦਾ ਰੀਗਨ ਫਾਊਂਡੇਸ਼ਨ ਨਾਲ ਸੰਪਰਕ ਕੀਤਾ ਔਰ ਇਹ ਗੱਲ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਕਿ ਦਾਅਵਾ ਝੂਠ ਹੈ। ਇਹ ਜਿਹੜਾ ਇਸ਼ਤਿਹਾਰ ਬਣਾਇਆ ਗਿਆ, ਰੋਨਾਲਡ ਰੀਗਨ ਦੇ ਕਥਨਾਂ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਆਪਣੇ ਹਿਸਾਬ ਨਾਲ, ਜਿਸ ਨਾਲ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਕਿ ਅਮਰੀਕਾ ਸਰਕਾਰ ਕਸੂਰਵਾਰ ਹੈ ਔਰ ਕੈਨੇਡਾ ਵਾਲੇ ਬਹੁਤ ਸੱਚੇ ਸੁੱਚੇ ਨੇ। ਉਹਨਾਂ ਦਾ ਕਹਿਣਾ ਕੈਨੇਡਾ ਨੇ ਸਾਨੂੰ ਚੀਟ ਕੀਤਾ, ਮੈਂ ਗੱਲਬਾਤ ਤੋੜ ਰਿਹਾ। ਗੱਲਬਾਤ ਸਿਲਸਿਲਾ ਤੋੜ ਲਿਆ ਉਹਨਾਂ ਨੇ। ਬੜੀ ਵੱਡੀ ਸਮੱਸਿਆ ਖੜੀ ਹੋ ਗਈ ਹੈ ਮਾਰਕ ਕਾਰਨੀ ਲਈ, ਜਿਹੜੇ ਖੁਦ ਅਰਥ ਸ਼ਾਸਤਰੀ ਨੇ। ਇਸੇ ਕਾਰਨ ਲੋਕਾਂ ਨੇ ਵੋਟਾਂ ਪਾਈਆਂ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ ਤਾਂ ਸ਼ਾਇਦ ਮਸਲਾ ਕਿਸੇ ਤਨ ਪਤਨ ਲੱਗੂਗਾ, ਦੇਸ਼ ਦਾ ਅਰਥਚਾਰਾ ਸੁਧਰੇਗਾ। ਪਰ ਹੁਣ ਉਹਨਾਂ ਦੀ ਵੱਡੀ ਸਰਦਰਦੀ ਪੈਦਾ ਹੋ ਗਈ ਜਦੋਂ ਟਰੰਪ ਨੇ ਗੱਲਬਾਤ ਸਿਲਸਿਲਾ ਹੀ ਬੰਦ ਕਰ ਲਿਆ। ਹੁਣ ਕਾਰਨੀ ਕੋਲ ਸਿਵਾਏ ਇਹ ਕਹਿਣ ਦੇ ਕੋਈ ਚਾਰਾ ਰਹਿ ਨਹੀਂ ਗਿਆ ਕਿ ਉਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਦੁਬਾਰਾ ਸੰਪਰਕ ਕਾਇਮ ਕਰਨ ਔਰ ਗੱਲਬਾਤ ਕਿਸੇ ਪਾਸੇ ਲੱਗੇ। ਪਰ ਫਿਲਹਾਲ ਰੋਨਾਲਡ ਰੀਗਨ ਦੇ ਹਵਾਲੇ ਨਾਲ ਤਿਆਰ ਕੀਤਾ ਗਿਆ ਇਸ਼ਤਿਹਾਰ ਕੈਨੇਡਾ ਸਰਕਾਰ ਨੂੰ ਮਹਿੰਗਾ ਪੈ ਗਿਆ। ਸੋ ਇਹ ਵੱਡੀ ਡਿਵੈਲਪਮੈਂਟ ਹੈ। ਅਗਲੀ ਜਿਹੜੀ ਵੱਡੀ ਖਬਰ ਉਹ ਇਹ ਹੈ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਪਿਆਰ ਨਾਲ ਜੁਗਨੂ ਵੀ ਕਹਿੰਦੇ ਨੇ, ਕਿਸੇ ਜੁਗਨੂ ਦਾ ਰੋਲ ਅਦਾ ਕਰਦੇ ਹੁੰਦੇ ਸੀ ਜਦੋਂ ਕਾਮੇਡੀਅਨ ਹੁੰਦੇ ਸੀਗੇ। ਸੋ ਜੁਗਨੂ ਜੀ ਚਰਚਾ ਵਿੱਚ ਨੇ, ਕੋਈ ਚੰਗੇ ਕਾਰਨਾਂ ਕਰਕੇ ਨਹੀਂ, ਲਗਾਤਾਰ ਚਰਚਾ ਵਿੱਚ ਨੇ। ਇੱਕ ਉਹਨਾਂ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨਾਂ ਨੂੰ ਕਿਸੇ ਗੋਰੀ ਔਰਤ ਨਾਲ ਸ਼ਾਇਦ ਕਿਸੇ ਹੋਟਲ ਦੇ ਕਮਰੇ ਵਿੱਚ ਦਾਰੂ ਦੀਆਂ ਗਲਾਸੀਆਂ ਖੜਕਾਉਂਦਿਆਂ ਵੇਖਿਆ ਜਾ ਸਕਦਾ। ਇਹ ਵੀਡੀਓ ਸੋਸ਼ਲ ਮੀਡੀਆ 'ਤੇ ਕਾਫੀ ਘੁੰਮੀ ਹੈ। ਜਗਮਨ ਸਿੰਘ ਸਮਰਾ ਨਾਂ ਦੇ ਇੱਕ ਕੈਨੇਡਾ ਦੇ ਵਸਨੀਕ ਨੇ ਵੀਡੀਓ ਤਿਆਰ ਕੀਤਾ ਔਰ ਸਾਰੇ ਪਾਸੇ ਘੁਮਾਈ। ਸੋ ਜਗਮਨ ਸਿੰਘ ਸਮਰਾ ਦੇ ਖਿਲਾਫ ਪੰਜਾਬ ਵਿੱਚ ਪਰਚਾ ਹੋ ਚੁੱਕਿਆ। ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਕਿ ਵੀਡੀਓ ਝੂਠਾ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਇਸ ਨੂੰ ਤਿਆਰ ਕੀਤਾ ਗਿਆ, ਜਦੋਂ ਕਿ ਸਮਰਾ ਦਾ ਕਹਿਣਾ ਕਿ ਇਹ ਗੱਲ ਬੇਬੁਨਿਆਦ ਹੈ, ਇਹ ਵੀਡੀਓ ਬਿਲਕੁਲ ਸਹੀ ਹੈ। ਉਹਨਾਂ ਨੇ ਚੈਲੰਜ ਕੀਤਾ ਕਿ ਇਹ ਵੀਡੀਓ ਜਿਹੜਾ ਹੈ ਗਲਤ ਸਿੱਧ ਨਹੀਂ ਕੀਤਾ ਜਾ ਸਕਦਾ। ਸੋ ਟਿਕਟੋਕ 'ਤੇ ਉਹਨਾਂ ਨਵਾਂ ਵੀਡੀਓ ਬਣਾ ਕੇ ਇਹ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਸਮਰਥਕਾਂ ਵੱਲ ਇਸ਼ਾਰਾ ਕਰਕੇ ਸੰਬੋਧਨ ਕਰਦਿਆਂ ਹੋਇਆਂ, ਇਹ ਸ਼ਬਦ ਸੀ ਉਹਨਾਂ ਦੇ
ਕਿ ਤੁਹਾਡੀ ਉਹ ਰੂਸੀ ਭਾਬੀ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗਾ, ਯਾਨੀ ਉਸ ਗੋਰੀ ਔਰਤ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਜਿਹੜੀ ਇਸ ਵੀਡੀਓ 'ਚ ਵੇਖੀ ਜਾ ਸਕਦੀ ਹੈ। ਸੋ ਵੀਕਐਂਡ ਦੌਰਾਨ ਉਹ ਸੱਪ ਕੱਢਣ ਵਾਲੇ ਨੇ, ਵੇਖਦੇ ਹਾਂ ਕੀ ਬਣਦਾ ਨਹੀਂ ਬਣਦਾ। ਸੋ ਉਹਨਾਂ ਨੇ ਟਿਕਟੋਕ ਤੇ ਵੀਡੀਓ ਬਣਾ ਦਿੱਤਾ ਔਰ ਆਪਣੇ ਸਟੈਂਡ ਤੇ ਕਾਇਮ ਨੇ। ਉਹ ਕਹਿ ਰਹੇ ਨੇ ਵੀਡੀਓ ਝੂਠਾ ਨਹੀਂ ਗਾ। ਹਾਲਾਂਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਕਹਿ ਰਹੀ ਕਿ ਵੀਡੀਓ ਝੂਠਾ। ਫੁਰਮਾਨ ਜਾਰੀ ਕਰ ਦਿੱਤਾ ਗਿਆ, ਗੂਗਲ ਨੂੰ ਕਹਿ ਦਿੱਤਾ ਗਿਆ ਕਿ ਇਸ ਵੀਡੀਓ ਦਾ ਕੋਈ ਹਵਾਲਾ ਤੁਹਾਡੀ ਸਰਚ ਇੰਜਨ 'ਤੇ ਨਹੀਂ ਹੋਣਾ ਚਾਹੀਦਾ। ਫੇਸਬੁੱਕ ਨੂੰ, ਸੋਸ਼ਲ ਮੀਡੀਆ ਹੈਂਡਲਸ ਨੂੰ ਕਹਿ ਦਿੱਤਾ ਗਿਆ ਕਿ ਇਸ ਵੀਡੀਓ ਨੂੰ ਘੁਮਾਉਣ ਤੋਂ ਗੁਰੇਜ਼ ਕੀਤਾ ਜਾਵੇ। ਵੀਡੀਓ ਹਟਾਇਆ ਵੀ ਗਿਆ ਕਈ ਥਾਵਾਂ ਤੋਂ, ਪਰ ਇਹ ਨਹੀਂ ਦੱਸਿਆ ਗਿਆ ਕਿ ਜੇ ਇਹ ਵੀਡੀਓ ਸੱਚਮੁੱਚ ਝੂਠਾ ਹੈ ਤਾਂ ਇਹ ਕਿਸ ਨੇ ਤੈਅ ਕੀਤਾ, ਕਿਹੜੀ ਏਜੰਸੀ ਨੇ ਇਸ 'ਤੇ ਮੋਹਰ ਲਾਈ ਹੈ। ਸੋ ਇਸ ਵੀਡੀਓ ਦੀ ਪ੍ਰਮਾਣਿਕਤਾ ਇੱਕ ਬੁਝਾਰਤ ਬਣੀ ਹੋਈ ਹੈ। ਖੈਰ ਜੋ ਵੀ ਹੋਵੇ, ਭਗਵੰਤ ਮਾਨ ਨੂੰ ਜਿਹੜੇ ਨੇ ਇਸ ਸਮੇਂ ਸੁਰਖੀਆਂ 'ਚ ਨੇ, ਕੋਈ ਚੰਗੇ ਕਾਰਨਾਂ ਕਰਕੇ ਨਹੀਂ। ਵੈਸੇ ਮੈਂ ਦੱਸਣਾ ਚਾਹੁੰਦਾ ਫੋਰ ਦੀ ਰੈਕਰਡ ਕਿ ਜਗਮਨ ਸਿੰਘ ਸਮਰਾ ਨੂੰ ਮੈਂ ਮਿਲਿਆ ਹੋਇਆ ਔਰ ਦਿਲਚਸਪ ਗੱਲ ਇਹ ਹੋਈ ਹੈ ਕਿ ਉਸ ਸਮੇਂ ਭਗਵੰਤ ਮਾਨ ਪੀਪੀਪੀ ਪਾਰਟੀ 'ਚ ਹੁੰਦੇ ਸੀਗੇ। ਪੰਜਾਬ 'ਚ ਮਨਪ੍ਰੀਤ ਸਿੰਘ ਬਾਦਲ ਨੇ ਭਗਵੰਤ ਮਾਨ ਨਾਲ ਰਲ ਕੇ ਪੀਪਲਸ ਪਾਰਟੀ ਆਫ ਪੰਜਾਬ ਖੜੀ ਕੀਤੀ ਸੀ, ਜਿਹੜੀ ਆਪਣੀ ਖਾਤਾ ਨਹੀਂ ਖੋਲ੍ਹ ਸਕੀ, ਪਰ ਉਹ ਪਾਰਟੀ ਤੋਂ ਬਣੀ ਹੈ ਤਾਂ ਸਰੀ ਵਿੱਚ ਉਹਨਾਂ ਨੇ ਗੇੜਾ ਮਾਰਿਆ ਇਹ ਦੇਖਣ ਲਈ ਕਿ ਇੱਥੇ ਕਿੰਨਾ ਕੁ ਸਮਰਥਨ ਸਾਨੂੰ ਮਿਲੂਗਾ, ਇੱਥੋਂ ਦੀ ਜ਼ਮੀਨੀ ਹਕੀਕਤਾਂ ਕਿਹੋ ਜਿਹੀਆਂ ਨੇ, ਕੀ ਇਸ ਪਾਰਟੀ ਨੂੰ ਲੋਕ ਪ੍ਰਵਾਨ ਕਰਨਗੇ, ਪ੍ਰਵਾਸੀ ਜਿਹੜੇ ਨੇ ਪੰਜਾਬੀ ਪ੍ਰਵਾਨ ਕਰਨਗੇ, ਡਿਆਸਪੋਰਾ 'ਚ ਇਸ ਨੂੰ ਕੋਈ ਮਾਨਤਾ ਮਿਲੂਗੀ। ਇਹ ਜਾਣਨ ਲਈ ਇੱਥੇ ਆਏ ਸੀ। ਵੱਖ-ਵੱਖ ਲੋਕਾਂ ਨਾਲ ਮੁਲਾਕਾਤਾਂ ਉਹਨਾਂ ਨੇ ਕੀਤੀਆਂ, ਮੇਰੇ ਨਾਲ ਵੀ ਕੀਤੀ। ਇਸ ਦੌਰਾਨ ਜਗਮਨ ਸਿੰਘ ਸਮਰਾ ਉਹਨਾਂ ਦੇ ਨਾਲ ਸੀ। ਸੋ ਪਹਿਲਾਂ ਇਹ ਦੋਨੇ ਬੜੇ ਦੋਸਤ ਸਨ, ਗੂੜੇ ਮਿੱਤਰ ਸਨ। ਕਦੋਂ ਉਹਨਾਂ ਦੀ ਵਿਗੜੀ ਹੈ, ਕਿਹਨਾਂ ਕਾਰਨਾਂ ਕਰਕੇ ਵਿਗੜੀ ਹੈ, ਕਿਉਂ ਜਗਮਨ ਸਮਰਾ ਇਹ ਵੀਡੀਓ ਕੱਢ ਰਹੇ ਨੇ, ਇਹਦਾ ਜਵਾਬ ਤਾਂ ਜਾਂ ਜਗਮਨ ਸਮਰਾ ਕੋਲ ਹੈ ਜਾਂ ਭਗਵੰਤ ਮਾਨ ਸਾਹਿਬ ਦੇ ਕੋਲ। ਪਰ ਫਿਲਹਾਲ ਉਹਨਾਂ ਲਈ ਸਿਰਦਰਦੀਆਂ ਲਗਾਤਾਰ ਬਣੀਆਂ ਹੋਈਆਂ ਨੇ। ਅਗਲੀ ਵੱਡੀ ਖਬਰ ਕਿ BC ਦੇ ਵਿੱਚ ਇੱਕ ਸੱਜੇ ਪੱਖੀ MLA ਹੈ ਡੈਲਸ ਬਰੋਡੀ, ਜਿਹੜੀ ਪਹਿਲਾਂ ਕੰਜ਼ਰਵੇਟਿਵ ਪਾਰਟੀ 'ਚ ਸੀ। ਕੰਜ਼ਰਵੇਟਿਵ ਪਾਰਟੀ ਦੇ ਆਗੂ ਜੌਨ ਰਸਟਾਰਡ ਨੇ ਉਸ ਨੂੰ ਕੱਢ ਦਿੱਤਾ ਸੀ। ਹੁਣ ਉਹ ਇੱਕ ਆਜ਼ਾਦ MLA ਤੌਰ 'ਤੇ ਵਿਚਰ ਰਹੀ ਹੈ। ਉਸਨੇ ਇੱਕ ਬਿੱਲ ਲਿਆਂਦਾ ਕੱਲ੍ਹ ਵਿਧਾਨ ਸਭਾ ਦੇ ਵਿੱਚ, ਜਿਹੜਾ ਇਹ ਮੰਗ ਕਰਦਾ ਸੀ ਕਿ ਸਕੂਲਾਂ ਦੇ ਵਿੱਚ ਜਿਹੜੀ ਰਵਾਇਤ ਬਣੀ ਹੋਈ ਹੈ ਕਿ ਅਸੀਂ ਇਸ ਗੱਲ ਨੂੰ ਸਵੀਕਾਰਦੇ ਹਾਂ ਕਿ ਅਸੀਂ ਮੂਲ ਵਾਸੀਆਂ ਦੀ ਜੱਦੀ ਧਰਤੀ 'ਤੇ ਖਲੋਤੇ ਹਾਂ, ਇਸ ਐਕਨੋਲੇਜਮੈਂਟ ਨੂੰ ਖਤਮ ਕੀਤਾ ਜਾਵੇ, ਇਸ ਪਰੰਪਰਾ ਨੂੰ ਮੁਕਾ ਦਿੱਤਾ ਜਾਵੇ। ਤੁਹਾਨੂੰ ਯਾਦ ਹੋਵੇਗਾ ਕੁਝ ਦਿਨ ਪਹਿਲਾਂ ਇੱਕ ਕੰਟਰੋਵਰਸੀ ਖੜੀ ਹੋਈ ਸੀ, ਜਿਸ ਦੇ ਬਾਰੇ ਕੱਲ੍ਹ ਦੇ ਪ੍ਰੋਗਰਾਮ 'ਚ ਅਸੀਂ ਗੱਲ ਵੀ ਕੀਤੀ ਸੀ ਕਿ ਕੋਬੀਚਨ ਭਾਈਚਾਰਾ, ਉਸ ਦੀ ਕੈਨੇਡਾ ਸਰਕਾਰ ਦੇ ਨਾਲ ਜ਼ਮੀਨ ਦੀ ਮਾਲਕੀ ਦੇ ਮਸਲੇ ਨੂੰ ਲੈ ਕੇ ਕਾਨੂੰਨੀ ਲੜਾਈ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਸਾਡੀ ਦੇਖ ਰੇਖ ਅਨੁਸਾਰ ਉਹਨਾਂ ਦਾ ਭਵਿੱਖ ਤੈਅ ਹੋਣਾ ਚਾਹੀਦਾ। ਸੋ ਅਦਾਲਤ ਨੇ ਬਾਕਾਇਦਾ ਕੁਝ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ। ਇਹ ਜ਼ਮੀਨ ਦਾ ਇੱਕ ਹਿੱਸਾ ਰਿਚਮੰਡ ਵਿੱਚ ਪੈਂਦਾ ਔਰ ਇਹ ਕਿਹਾ ਗਿਆ ਕਿ ਇਹ ਜ਼ਮੀਨ ਕੋਬੀਚਨ ਮੂਲ ਵਾਸੀ ਭਾਈਚਾਰੇ ਦੀ ਜ਼ਮੀਨ ਹੈ, ਜਿਸ ਨੂੰ ਲੈ ਕੇ ਰਿਚਮੰਡ ਵਿੱਚ ਲੈ ਕੇ ਰਹਿੰਦੇ ਲੋਕਾਂ ਨੂੰ ਫਿਕਰ ਪੈ ਗਿਆ ਕਿ ਕੱਲ੍ਹ ਨੂੰ ਸਾਡੀ ਪ੍ਰਾਪਰਟੀਜ਼ ਸਾਡੇ ਤੋਂ ਖੁੱਸ ਜਾਣਗੀਆਂ। ਹਾਲਾਂਕਿ ਮੂਲ ਵਾਸੀ ਕਹਿ ਰਹੇ ਨੇ ਕਿ ਸਾਡਾ ਕੋਈ ਇਰਾਦਾ ਨਹੀਂ ਤੁਹਾਡੀ ਜ਼ਮੀਨਾਂ ਖੋਹਣ ਦਾ ਜਾਂ ਤੁਹਾਡੀ ਪ੍ਰਾਈਵੇਟ ਪ੍ਰਾਪਰਟੀਜ਼ 'ਤੇ ਕਬਜ਼ਾ ਕਰਨ ਦਾ। ਪਰ ਇਹ ਵੀ ਸੱਚਾਈ ਹੈ ਕਿ ਕੈਨੇਡਾ ਦੀ ਜਿਹੜੀ ਨੇਸ਼ਨ ਸਟੇਟ ਦੀ ਉਹ ਸਾਰੇ ਇੱਕ ਅਜਿਹੀ ਥਾਂ 'ਤੇ ਹੋਈ ਜਿਹੜੀ ਮੂਲ ਵਾਸੀਆਂ ਦੀ ਜੱਦੀ ਧਰਤੀ ਸੀ। ਇੱਥੇ ਬਸਤੀਵਾਦੀਆਂ ਨੇ ਆ ਕੇ ਮੂਲ ਵਾਸੀਆਂ ਨੂੰ ਨੁਕਰੇ ਲਾ ਦਿੱਤਾ। ਰੈਡੀਸ਼ੀਅਸ ਸਕੂਲ ਖੋਲ੍ਹੇ ਗਏ ਜਿੱਥੇ ਉਹਨਾਂ ਨੂੰ ਜਬਰੀ ਭੇਜ ਕੇ ਕ੍ਰਿਸਚਨ ਬਣਾਇਆ ਗਿਆ। ਮਾਂ ਬੋਲੀ, ਉਹਨਾਂ ਦੀ ਪਛਾਣ, ਨਾਂ, ਸਭ ਕੁਝ ਖੋਲ੍ਹਿਆ ਗਿਆ। ਕੈਨੇਡਾ ਸਰਕਾਰ ਮੰਨਦੀ ਉਹ ਸਰਾਸਰ ਜ਼ਿਆਦਤੀ ਸੀ, ਪਰ ਡੈਲਸ ਬਰੋਡੀ ਇਸ ਗੱਲ ਨੂੰ ਮੰਨਣ ਤੋਂ ਇਨਕਾਰੀ ਰਹੀ ਹੈ। ਰੈਡੀਸ਼ੀਅਸ ਸਕੂਲਾਂ ਦੇ ਇਤਿਹਾਸ ਨੂੰ ਮੰਨਣ ਤੋਂ ਇਨਕਾਰੀ ਰਹੀ ਹੈ, ਜਿਸ ਕਾਰਨ ਇੰਨਾ ਵਾਦ-ਵਿਵਾਦ ਛਿੜਿਆ ਕਿ ਜੌਨ ਰਸਟਾਰਡ ਨੂੰ ਉਸ ਨੂੰ ਬਾਹਰ ਕੱਢਣਾ ਪੈ ਗਿਆ। ਪਰ ਦਿਲਚਸਪ ਗੱਲ ਇਹ ਹੋਈ ਕਿ ਜੌਨ ਰਸਟਾਰਡ ਕੋਬੀਚਨ ਭਾਈਚਾਰੇ ਦੇ ਇਸ ਮਸਲੇ 'ਤੇ ਮੂਲ ਵਾਸੀਆਂ ਦੇ ਬਿਲਕੁਲ ਉਲਟ ਖੜੇ ਨੇ। ਉਹ ਇਹ ਕਹਿ ਰਹੇ ਨੇ ਕਿ ਪ੍ਰਾਪਰਟੀ ਰਾਈਟਸ ਜਿਹੜੇ ਨੇ ਲੋਕਾਂ ਦੇ, ਉਹਨਾਂ 'ਤੇ ਛਾਪਾ ਪੈ ਰਿਹਾ। ਸੋ ਉਹਨਾਂ ਨੇ ਬਾਕਾਇਦਾ ਅਦਾਲਤ ਦੇ ਫੈਸਲੇ ਦਾ ਵਿਰੋਧ ਕੀਤਾ। ਸੋ ਉਸ ਦੀ ਰੌਸ਼ਨੀ ਵਿੱਚ ਡੈਲਸ ਬਰੋਡੀ ਇਹ ਮਤਾ ਲੈ ਕੇ ਆਈ ਹਾਊਸ ਦੇ ਵਿੱਚ, ਇਸ ਉਮੀਦ ਨਾਲ ਕਿ ਇਸ ਨੂੰ ਬੜਾ ਵੱਡਾ ਸਮਰਥਨ ਮਿਲੇਗਾ, ਕਿਉਂਕਿ ਹਵਾ ਬਣੀ ਹੋਈ ਮੂਲ ਵਾਸੀਆਂ ਦੇ ਉਲਟ। ਲੈਂਡ ਐਕਨੋਲੇਜਮੈਂਟਸ ਖਤਮ ਕਰ ਦਿੱਤੀਆਂ ਜਾਣਗੀਆਂ। ਪਰ ਅਜਿਹਾ ਨਹੀਂ ਹੋਇਆ। 93 ਵਿੱਚੋਂ 88 ਜਿਹੜੇ ਸਨ ਵਿਧਾਇਕ, ਉਹਨਾਂ ਨੇ ਇਸ ਬਿੱਲ ਦੇ ਉਲਟ ਵੋਟਾਂ ਪਾਈਆਂ ਔਰ ਇਹ ਬਿੱਲ ਜਿਹੜਾ ਫੇਲ ਹੋ ਗਿਆ। ਇੱਕ ਤਰੀਕੇ ਨਾਲ ਨਸਲਵਾਦੀਆਂ ਦੇ ਮੂੰਹ 'ਤੇ ਕਰਾਰੀ ਚਪੇੜ ਸੀ। ਪਰ ਕੀ ਸੱਚਮੁੱਚ ਜਿਨ੍ਹਾਂ ਨੇ ਵੋਟਾਂ ਪਾਈਆਂ ਇਮਾਨਦਾਰੀ ਨਾਲ ਪਾਈਆਂ? ਕੀ ਸੱਚਮੁੱਚ ਉਹ ਮੂਲ ਵਾਸੀਆਂ ਦੇ ਹੱਕ 'ਚ ਖੜੇ ਨੇ? ਕਿਉਂਕਿ ਅਨੇਕਾਂ ਹੀ ਉਹਨਾਂ ਵਿੱਚ ਉਹ ਸਨ ਜਿਹੜੇ ਕੱਲ੍ਹ ਤੱਕ ਪ੍ਰਾਪਰਟੀ ਰਾਈਟਸ ਦੇ ਮਸਲੇ ਨੂੰ ਲੈ ਕੇ ਬੜੇ ਲੋਹੇ ਲਾਖੇ ਹੋ ਰਹੇ ਸੀ। ਇਹ ਗੱਲ ਸਪਸ਼ਟ ਨਹੀਂ ਹੋਈ। ਸੋ ਇਹ ਮਸਲਾ ਅਜੇ ਹੱਲ ਨਹੀਂ ਹੋਇਆ। ਖੈਰ, ਇਸ ਮਸਲੇ 'ਤੇ ਗੰਭੀਰਤਾ ਨਾਲ ਗੱਲਬਾਤ ਕੀਤੀ ਹੈ। ਸਾਡੇ ਨਾਲ ਸੈਸੀਲੀਆ ਪੁਆਇੰਟ ਨੇ, ਜਿਹੜੀ ਕਿ ਇੱਕ ਮੂਲ ਵਾਸੀ ਕਾਰਕੁਨ ਹੈ, ਮੁਸਲਿਮ ਭਾਈਚਾਰੇ ਨਾਲ ਜੁੜੀ ਹੋਈ। ਅਗਲੇ ਹਿੱਸੇ ਵਿੱਚ ਸੈਸੀਲੀਆ ਪੁਆਇੰਟ ਦੇ ਨਾਲ ਇਸ ਵਿਸ਼ੇ 'ਤੇ ਗੱਲਬਾਤ ਸੁਣਨੀ ਤੇ ਵੇਖਣੀ ਨਾ ਭੁੱਲਿਓ। ਅਗਲੀ ਜਿਹੜੀ ਵੱਡੀ ਖਬਰ ਉਹ ਇਹ ਹੈ ਕਿ ਤੁਹਾਨੂੰ ਯਾਦ ਹੋਵੇਗਾ ਪਿੱਛੇ ਜਿਹੇ ਵੈਂਕੂਵਰ ਇਲਾਕੇ ਵਿੱਚ ਫਿਲੀਪੀਨੋ ਭਾਈਚਾਰੇ ਦਾ ਲਾਪੂ ਡੇ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ। ਉਸ ਦੌਰਾਨ ਇੱਕ ਵਿਅਕਤੀ ਨੇ ਆਪਣੀ ਗੱਡੀ ਭੀੜ 'ਤੇ ਚਾੜ੍ਹ ਦਿੱਤੀ। ਸਿੱਟੇ ਵਜੋਂ 11 ਵਿਅਕਤੀ ਮਾਰੇ ਗਏ ਸੀ, 32 ਹੋਰ ਜ਼ਖਮੀ ਹੋਏ ਸਨ। ਜ਼ਖਮੀਆਂ ਵਿੱਚੋਂ ਇੱਕ ਵਿਅਕਤੀ ਨੇ ਅਦਾਲਤ ਦਾ ਦਰ ਖੜਕਾਇਆ। ਉਸਨੇ ਸਿਟੀ ਆਫ ਵੈਂਕੂਵਰ ਕੋਸਟਲ ਹੈਲਥ ਮਹਿਕਮੇ ਦੇ ਖਿਲਾਫ ਹਰਜਾਨੇ ਦਾ ਵੱਡਾ ਮੁਕੱਦਮਾ ਦਾਇਰ ਕਰਨ ਦੀ ਤਿਆਰੀ ਕਰ ਲਈ ਹੈ। ਵੇਖਦੇ ਹਾਂ ਇਸ ਮਾਮਲੇ 'ਚ ਕੀ ਬਣਦਾ ਨਹੀਂ ਬਣਦਾ, ਪਰ ਡਿਵੈਲਪਮੈਂਟ ਬਹੁਤ ਵੱਡੀ ਹੈ, ਬਹੁਤ ਵੱਡਾ ਦੁਖਾਂਤ ਸੀ ਇਹ। ਅਗਲੀ ਜਿਹੜੀ ਖਬਰ ਕਿ ਅਲਬਰਟਾ ਦੇ ਵਿੱਚ ਜਿਹੜੀ ਸੱਜੇ ਪੱਖੀ ਮੁੱਖ ਮੰਤਰੀ, ਉਸ ਵੱਲੋਂ ਜਿਹੜੇ ਟੀਚਰ ਹੜਤਾਲ 'ਤੇ ਗਏ ਹੋਏ ਨੇ ਉਹਨਾਂ ਨੂੰ ਕੰਮਾਂ 'ਤੇ ਜਾਣ ਲਈ ਮਜਬੂਰ ਕੀਤਾ ਜਾ ਰਿਹਾ। ਸੋਮਵਾਰ ਨੂੰ ਉਹ ਬੈਕ ਟੂ ਵਰਕ ਲੈਜਿਸਲੇਸ਼ਨ ਲਿਆ ਰਹੀ, ਜਿਸ ਦੇ ਤਹਿਤ ਹੜਤਾਲ ਟੁੱਟੇਗੀ ਔਰ ਇਹਨਾਂ ਨੂੰ ਟੀਚਰਾਂ ਨੂੰ ਕੰਮਾਂ 'ਤੇ ਵਾਪਸ ਮੁੜਨਾ ਪਊਗਾ।
ਟੀਚਰ ਕਾਫੀ ਖਫਾ ਨੇ। ਉਹਨਾਂ ਦਾ ਕਹਿਣਾ ਸਾਡੇ ਜਮਹੂਰੀ ਹੱਕ 'ਤੇ ਛਾਪਾ ਮਾਰਿਆ ਜਾ ਰਿਹਾ, ਸਾਡੀਆਂ ਮੰਗਾਂ ਵੀ ਪੂਰੀਆਂ ਨਹੀਂ ਕੀਤੀਆਂ ਗਈਆਂ ਤੇ ਸਾਨੂੰ ਕੰਮਾਂ 'ਤੇ ਮੁੜਨ ਲਈ ਮਜਬੂਰ ਕੀਤਾ ਜਾ ਰਿਹਾ। ਹੜਤਾਲ ਖੋਹਣ ਦਾ ਜਿਹੜਾ ਸਾਡਾ ਜਾਇਜ਼ ਹੱਕ ਸਾਡੇ ਤੋਂ ਖੋਹਿਆ ਜਾ ਰਿਹਾ। ਇਹ ਹਾਲਾਤ ਬਣੇ ਅਲਬਰਟਾ ਵਿੱਚ ਇੱਕ ਸੱਜੇ ਪੱਖੀ ਮੁੱਖ ਮੰਤਰੀ ਦੀ ਬਦੌਲਤ। ਪਰ BC ਵਿੱਚ ਜਿੱਥੇ ਖੱਬੇ ਪੱਖੀ ਮੁੱਖ ਮੰਤਰੀ ਨੇ, ਖੱਬੇ ਪੱਖੀਆਂ ਦੀ ਸਰਕਾਰ ਹੈ, ਕਹਿਣ ਨੂੰ ਵਰਕਰਾਂ ਦੀ ਪਾਰਟੀ NDP ਦੀ ਸਰਕਾਰ, ਉੱਥੇ ਵੀ ਸਭ ਅੱਛਾ ਨਹੀਂ ਹੈ। BC ਜਨਰਲ ਇੰਪਲੋਇਜ਼ ਯੂਨੀਅਨ ਦੀ ਹੜਤਾਲ ਨਿਰੰਤਰ ਜਾਰੀ ਹੈ, ਜਿਸ ਕਾਰਨ ਸਰਕਾਰੀ ਸ਼ਰਾਬ ਦੇ ਠੇਕੇ ਬੰਦ ਨੇ। ਸ਼ਰਾਬੀਆਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ। ਹੁਣ ਪ੍ਰਾਈਵੇਟ ਸਟੋਰਾਂ 'ਚ ਵੀ ਸ਼ਰਾਬ ਪੂਰੀ ਉਪਲਬਧ ਨਹੀਂ, ਕਿਉਂਕਿ ਸਪਲਾਈ ਪ੍ਰਭਾਵਿਤ ਹੋ ਗਈ ਹੈ। ਨਾਲ ਦੀ ਨਾਲ ਜਿਹੜੇ ਵਾਈਲਡ ਫਾਇਰ ਮਹਿਕਮੇ ਦੇ ਲੋਕ ਨੇ, ਫੋਰੈਸਟ ਮਹਿਕਮੇ ਦੇ ਲੋਕ, ਉਹਨਾਂ ਨੇ ਵੀ ਹੜਤਾਲ ਵਿੱਚ ਸ਼ਮੂਲੀਅਤ ਕੀਤੀ, ਜਿਸ ਨਾਲ ਵੱਡਾ ਸੰਕਟ ਪੈਦਾ ਹੋ ਚੁੱਕਿਆ। ਅਖੀਰ ਜਿਹੜੀ ਵੱਡੀ ਖਬਰ ਕਿ 2 ਰਿਪੋਰਟਾਂ ਪ੍ਰਕਾਸ਼ਿਤ ਹੋਈਆਂ ਨੇ, 2 ਜਿਹੜੀਆਂ ਖੋਜ ਰਿਪੋਰਟਾਂ, ਜਿਸ ਦੇ ਮੁਤਾਬਕ ਵਾਤਾਵਰਣ ਵਿੱਚ ਆ ਰਹੇ ਨਿਘਾਰ ਅਤੇ ਤਬਦੀਲੀ ਕਾਰਨ ਲੋਕਾਂ ਦੀ ਮਾਨਸਿਕ ਸਿਹਤ ਪ੍ਰਭਾਵਿਤ ਹੋ ਰਹੀ ਹੈ। ਕਈ ਲੋਕ ਬੇਚੈਨੀ ਵਿੱਚ ਨੇ, ਡਰ ਵਿੱਚ ਨੇ, ਖੌਫ ਵਿੱਚ ਨੇ ਕਿ ਕੀ ਬਣੂਗਾ। ਇੱਕ ਪਾਸੇ ਟਰੰਪ ਵਰਗੇ ਸਿਆਸਤਦਾਨ ਕਲਾਈਮੇਟ ਚੇਂਜ ਦੀ ਹਕੀਕਤ ਨੂੰ ਮੰਨਣ ਤੋਂ ਇਨਕਾਰੀ ਨੇ। ਦੂਜੇ ਪਾਸੇ ਅਜਿਹੇ ਲੋਕ ਨੇ ਜਿਹੜੇ ਕਲਾਈਮੇਟ ਚੇਂਜ ਕਾਰਨ ਪਰੇਸ਼ਾਨ ਨੇ ਔਰ ਉਹਨਾਂ ਦੀ ਮਾਨਸਿਕ ਸਿਹਤ 'ਤੇ ਇਸ ਦਾ ਭੈੜਾ ਅਸਰ ਪੈ ਰਿਹਾ। ਇਹ ਦੱਸਿਆ ਗਿਆ 2 ਖੋਜ ਭਰਪੂਰ ਰਿਪੋਰਟਾਂ ਵਿੱਚ, ਜਿਨ੍ਹਾਂ ਬਾਰੇ ਅੱਜ ਚਰਚਾ ਹੋਈ। ਸੋ ਇਸ ਨਾਲ ਦੀਆਂ ਖਾਸ ਖਬਰਾਂ ਲਵਾਂਗੇ ਨਿੱਕੀ ਜਿਹੀ ਬ੍ਰੇਕ, ਜਿਸ ਤੋਂ ਪਿੱਛੋਂ ਭਾਰਤ ਕੇ ਆਉਂਦੇ ਆਪਣੀ ਖਾਸ ਮਹਿਮਾਨ ਸਸੀਲੀਆ ਪੁਆਇੰਟ ਦੇ ਨਾਲ, ਜਿਸ ਦੇ ਬਾਰੇ ਪਹਿਲਾਂ ਦੱਸ ਦਿੱਤਾ ਗਿਆ। ਵੇਖਦੇ ਰਹੋ ਨਵੀਂ ਤਾਜ਼ੀ YouTube ਤੇ। 3 years ago, a local distributor was drowning in orders, inventory, and finances. Then they partnered with Stratwit to implement SAP Business One. Thereafter, everything became simple, accurate, and connected. Today, they're thriving, and so can you. At Stratwit Solutions Limited, we install the market's top ERP at an affordable price. सुषमा जी, बड़े कॉल्स आ रहे हैं और लोग बड़े परेशान हैं। कहते कि जैसे रेडियो पे हिंदी पंजाबी मिक्स गाने सुनने को मिलते थे ना हमारे यहाँ से, अब वैसे बिल्कुल रेडियो पे ऐसे गाने आते ही नहीं है। तुम्हारा कहने का मतलब है कि स्पाइस रेडियो पे जैसे प्रोग्राम आते थे एग्जैक्टली 1200 AM पे, तो वो जो प्रोग्राम थे वो हमने वो प्रोग्राम अभी भी हमारे पास हैं और वो हम उनको ले आए हैं रिमझिम पे। मतलब सेम प्रोग्रामिंग हम सुन सकते हैं। हाँ जी, जैसे लोगों को कल्चर ऑफ पंजाब बहुत पसंद था, वो भी हमारे पास है। नून सुकून जो हम पेश करते थे 12 बजे, वो भी है। गपशप जो हम पेश करते हैं वो भी है। इवनिंग शो जो मनशालिका करती हैं वो भी है। आफ्टरनून शो जो रिक्वेस्ट है वो भी हैं। तो ये सब कुछ रेडियो रिमझिम पे है और आप रिमझिम पे इनको सुन सकते हैं। और रिमझिम पे आप इसे हमारे रेडियो पर भी सुन सकते हैं और हमारा जो ऐप है उस पर भी आप सुन सकते हैं। तो अगर आपके पास आईफोन है तो आईफोन पे आप हमारा ऐप ले लीजिए और उसके ज़रिए आप प्रोग्राम सुन सकते हैं। ਸੋ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਦੇ ਹਿੱਸੇ ਵਿੱਚ। ਜਿਵੇਂ ਤੁਹਾਨੂੰ ਦੱਸਿਆ ਗਿਆ, ਸਾਡੀ ਅੱਜ ਦੀ ਖਾਸ ਮਹਿਮਾਨ ਹੈ ਸਸੀਲੀਆ ਪੁਆਇੰਟ। ਡੈਲਸ ਬਰੋਡੀ ਵੱਲੋਂ ਲਿਆਏ ਗਏ ਵਾਅਦੇ ਬਿੱਲ ਬਾਰੇ ਵਿਸ਼ੇਸ਼ ਗੱਲਬਾਤ ਸਸੀਲੀਆ ਪੁਆਇੰਟ ਦੇ ਨਾਲ ਇਸ ਹਿੱਸੇ ਦੇ ਵਿੱਚ। ਸਸੀਲੀਆ, ਥੈਂਕਸ ਫॉर ਜॉइनिंग मी। Thanks for having me. Anytime. So Cecilia, what was your first reaction to the bill presented in the House by Dallas Brody? There is a saying going around lately that is shocked but not surprised. So that was my feelings on that. Yeah. Now, although the bill has been defeated, do you think this is really over? No. And in general, this new faction of the party, even though they've separated from the conservatives, is a rising movement. I mean, we hear obviously from the south of the border, but also next door in Alberta, and even the national leader Poilievre, is starting to talk about DEI and how they're opposed to that kind of thing. So it's just a big movement that's been happening now for a few years. And unfortunately, it seems to be growing. It doesn't seem to be getting quashed. So, I think we'll see more of this. Can you make us understand how big is the movement in your opinion? And how much you think that anti-Indigenous hate has grown over the recent years? Well, I think it starts with some people just genuinely don't understand. The MLA in question, MLA Brody, she actually went to high school with my cousins. Like she knows my family. So she's not unaware
yeah, of the circumstances. However, I have met a lot of people from that neighborhood, from, Kerrisdale and Point Grey, and they do ask strange questions like, well, why do the Musqueam people choose to live there? It's like, well, Hmm. that's our home. That's where our families are. And I think what they don't understand is the abject poverty. Like people who come from the vast generational wealth in that neighborhood do not understand poverty at all and don't understand you know, absolutely families of every stripe have issues like alcoholism and family violence and so on. I'm not saying no one else has that, but within our communities, unfortunately, because of the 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 few generations being lost to residential school, there's a lot of trauma to recover from, and all of the things that accompany that. So Hmm. I think they don't understand that. And I think, and again, going back to the movement, there's a lot of, well, quite frankly, white people who feel like other communities are getting too much of a leg up. Like, they're anti-immigration, they're against First Nations and so on. Like they don't Hmm. understand why people moving here or people facing barriers should get any kind of assistance. They just don't understand that because they came on a very easy track, but they often say, well, nobody helped me. I had a job when it's like, okay, we all have jobs. We're just not making the money that you're making. So Right. yeah, I think it's a lack of understanding, but that's on them. Like they need to learn. So yeah. Yeah. No, your take on the recent knee-jerk reaction of the city of Richmond over the recent court ruling involving the Cowichan tribe case. Oh, well, that is a very complex issue coming from Musqueam. And I Hmm. need to state, I am not speaking for Musqueam. I'm speaking on behalf of myself. I was also in disagreement of that ruling, but Hmm. mostly because it's in my territory. Yeah. Um, Musqueam doesn't have the right to kick people off, to be simple. So I'm really not understanding how Cowichan came in from across the island and were given something that we weren't given. So that's the first problem there. So uh, Brody has been problematic for quite a few years, insofar as the land acknowledgements. Though Hmm. he won't say it. Part of his reasoning was because of the ongoing Cowichan case, but that should not have stopped him. Like Right. anyone can say, like you never have to say the words unceded. Hmm. Anyone can say, I'm in the traditional territory of, Musqueam people, and that doesn't offend anyone. Like if he was worried about offending Cowichan, which I honestly don't think he was. And even my daughter went to high school in Richmond, and she tried to get her principal to do a land acknowledgement in the morning announcement. So that was quite a while ago. That was 10 years ago. Um, and again, he didn't understand, and he said, "Well, that might offend kids who come from other cultures." Hmm. So she took the time to explain that. She actually formed a little committee with her friends who are from many cultures, and they approached the principal and said, "No, we want to have a land acknowledgement." So they did do it while she was there with the morning announcements. But so again, some people just don't understand, and they think they have to give something away or that they're offending other people. So going back to the statement by Malcolm Brody, I honestly don't believe anyone's going to lose their private property. Um, Right. our own band, Musqueam, has had other cases, and there's usually we usually receive. And again, I'm not speaking on behalf of the band. I'm just looking at what I observed. Fair enough. So it seems that we receive financial compensation for those parts that are on private property. So no Right. one in the history of
of Vancouver has been kicked off their private property due to any relations with First Nations. Right. Now, following the ruling, many on social media platforms, probably you have also noticed, started mocking the custom of land acknowledgements. Yes. Do you believe that Dallas Brody's bill was somehow a byproduct of that sentiment? I think more gave her more. Yeah, I mean, I guess so. I mean, it gave her more support to go forward with that kind of sentiment because she saw. I guess she was taking the pulse out there. And I'll be honest with you. Like there are people that will say to our face that they're not racist and they have no issues with our communities. But there is a lot of online chatter, and I always wonder who are those people and where are those people? You know, they must be all my neighbors, or you know what I mean. So I think there's a lot of unspoken sentiment out Absolutely. there. Yeah. But what does this say about Canadian society or our politicians? Well, I think I'm happy that majority of politicians, even on the conservative side, do acknowledge First Nations issues, First Nations, Inuit, and Métis issues across Canada. Uh, they are more on the side, and I think it's because it's a legal issue. When you say unceded, it is true. Like Vancouver, we don't have a treaty here. You know, Tawasin has their treaty. That's separate. That's their, you know, but we've never had a treaty, and that's why. And again, not to go too far down this rabbit hole, but that's why Crown land in Vancouver is now getting shared with Musqueam, Squamish, and Tsleil-Waututh because it's not private property and it's unceded. So the military base in Jericho, the Canada Post building, there's a couple of other government buildings that are now that revenue is going to be shared with the Three Nations. So because it is unceded, we don't have any other agreement. But again, doesn't happen with private property. Well, Cecilia, it was nice talking to you. Thank you so much for your time. Is there anything I didn't ask you before I let you go? Well, I think if people want to learn, I work in the business of Indigenous tourism, and everyone can just Google Indigenous tourism and they can find some teachings right there in your neighborhood. In Vancouver, there's a woman who gives tours of Stanley Park. Her company is called Talese Tours. She also does up in Squamish and Whistler. The Tsleil-Waututh Nation takes people out on canoes for interpretive tours. So there's lots of places to learn, and I think that's what people have to do. And again, I encourage my kids to learn. You know, when we lived in Vancouver, we went to the Versace parade, we went to Chinatown parade. Like, I think everyone has to continually learn each other's cultures because it's a beautiful, you know, rainbow of cultures, and we working and living together makes a much better society. Absolutely. Take care, Cecilia. Talk to you again. Thanks Thank once again. you. ਸੋ ਵਿਊਅਰਸ, ਇਹ ਸੀ ਸਸੀਲੀਆ ਪੁਆਇੰਟ, ਸਾਡੇ ਪ੍ਰੋਗਰਾਮ ਦੀ ਖਾਸ ਮਹਿਮਾਨ। ਉਮੀਦ ਕਰਦਾ ਤੁਹਾਨੂੰ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਮੇਰੀ ਤੁਹਾਡੀ ਮੁਲਾਕਾਤ ਹੁਣ ਹੋਵੇਗੀ ਸੋਮਵਾਰ ਦੀ ਸ਼ਾਮ ਨੂੰ। ਆਗਿਆ ਦਿਓ, ਧੰਨਵਾਦ। ਹੈਵ ਅ ਨਾਈਸ ਵੀਕਐਂਡ।